कल 5 जून 2023 को NIRF यानी कि नेशनल इंस्टीट्यूशनल रैंकिंग फ्रेमवर्क की तरफ से एक रैंकिंग जारी होती है, जिसमें देश की तमाम यूनिवर्सिटीज़ को अलग अलग पैरामीटर्स पर रैंक किया जाता है, जिसमें टॉप 10 यूनिवर्सिटीज़ में IIT दिल्ली, IIT कानपुर और जामिया मिलिया इस्लामिया का नाम सामने आता है। आज हम खड़े हैं पंजाब यूनिवर्सिटी में, PU चंडीगढ़ का स्थान उसमें 44th यानी कि 44वां आता है। तो चलिए PU के स्टूडेंट्स और PU से जुड़े तमाम तरह के लोगों से जानकारी हासिल करते हैं कि उनका इस रैंकिंग के बारे में क्या ख्याल है। सत श्री अकाल जी, मेरा नाम हर्षदीप सिंह बाट, मैं पंजाब यूनिवर्सिटी स्टूडेंट काउंसिल का वाइस प्रेजिडेंट हाँ। तो जी कि कल रैंकिंग आई ने यूनिवर्सिटी दिवस, यूनिवर्सिटी 2-3 नंबर पिछे चले गई है, डाउनफॉल आया। तो ये मेरा मानना यह है कि एक तो यूनिवर्सिटी जो पहले समय से जो वाइस चांसलर से पिछले समय से उन्होंने करके उन्होंने कुछ नीतियाँ उन्होंने जो लागू कीतिया उन्होंने करके मतलब इतने विद्रोह भी काफ़ी रहा, काफ़ी हड़ताल तो होर धरने वगैरह लगते रहे है ना, उन्होंने चीज़ों करके भी कितना कितने शायद इन्होंने चीज़ों से थोड़ा बहुत फर्क पिया होगा। बट जो नवे वाइस चांसलर अपॉइंट हुए हैं वो भी क्योंकि साड़ी भी मीटिंग्स होंगे रहने अथॉरिटी नाल, तो असं भी यही कोशिश कर रहे हैं लगातार कि किमें इस चीज़ को अपलिफ्ट किया जाए, क्योंकि आप भी देखते हैं कि इतने किसी भी चीज़ कमी तो है नहीं, चाहे वो स्टडी लैके हो चाहे हूँ आप थोड़े दिन पहले ही देखे कि खेलो इंडिया यूनिवर्सिटी पहले रैंक पर आई है, तो चाहे वो कोकरिकुलर एक्टिविटीज़ हो कोई यूथ फेस्टिवल्स वगैरह होना उन्होंने भी यूनिवर्सिटी काफ़ी अगर चलती है, तो वो असं सारे मिल के यही कोशिश कर रहे हैं कि जे मतलब ये नीचे आई है तो इन्हों के कारण की ने, उन्होंने कारणों को देख के हूँ अगे जो भी करना वो उन्होंने देख के किया जाऊगा कि किमें ना किमें करके इस रैंकिंग में आप अपलिफ्ट कर सकते। मेरा नाम संदीप है, तो असी SFS पार्टी स्टूडेंट फॉर सोसायटी पार्टी तो हाँ। मतलब पिछले दिन ही पंजाब यूनिवर्सिटी की रैंकिंग का इशू आया कि पंजाब यूनिवर्सिटी की जोड़ी रैंकिंग आ बहुत घट गई है। ये रैंकिंग घटने के पिछले बहुत सारे कारण है। पहली गल रैंकिंग मेरे ख्याल तो उस तरीके नहीं देखा जाना चाहिए, क्योंकि रैंकिंग जी है ये भी मतलब एक कारपोरेट अदारियों वालों सैट की हुई है कि किमें यह रैंकिंग एवं है कि जे तुम पूरी यूनिवर्सिटी में प्राइवेट वाल ज़्यादा कदम पुटते हो तो वो रैंकिंग बढ़ जाती है, अगर फीसा ज़्यादा बढ़ाने तो वो रैंकिंग बढ़ जाती है। तो यह मैं लगता है रैंकिंग के हिसाब से सानू नहीं देखना चाहिए। बट ओवरऑल हाँ एक गल देख सकते हैं आप कि पंजाब यूनिवर्सिटी के पिछले लंबे समय तो ना तो रिसर्च में फंड आ रहा, तो लगातार पंजाब यूनिवर्सिटी के फीसा के वाधा किया जा रहा, सैल्फ फाइनेंस्ड कोर्सेस ने जोड़े वो धड़ल्ले लागू किए जा रहे हैं। तो ये एक गल पक्की है कि जोड़ा आम परिवार तो विद्यार्थी आ खास करके पिछड़े समाज तो औरतों ने चाहे वह दलित ने या पिछड़िया समाज आंजाब यूनिवर्सिटी के राह बंद हो रहे हैं, क्योंकि लगातार फीसा बढ़ रही हैं। तो इस करके जी नवी सिक्ख्या नीति जी इन्होंने पिछले दिन पंजाब यूनिवर्सिटी लागू की है वह एजेंडा भी बिल्कुल साफ आ कि पंजाब यूनिवर्सिटी के जो सिक्ख्या नीति लागू होंगी आ तो वह ठेकेदारी सिस्टम जो पहला चल रहा पंजाब यूनिवर्सिटी वो होर तिखा हो रहा, वो की है कि जो टीचर ने टीचर की भर्ती नहीं की जा रही, मतलब अद्धे तो ज़्यादा जिनी स्ट्रेंथ आ टोटल सेंक्शन पोस्ट ने पंजाब यूनिवर्सिटी वो अद्धे तो ज़्यादा पोस्टा मतलब कच्चिया ने, गैस्ट फैकल्टी पढ़ा रहे हैं, रिसर्च स्कॉलर पढ़ा रहे हैं, रिसर्च स्कॉलर अपनी रिसर्च के उन्होंने भी वर्डन दिता जा रहा। तो लगातार पंजाब यूनिवर्सिटी के जी सेंट्रल गवर्नमेंट की ओवरऑल पूरे देश के देश में बेचण की नीति आ उस नीति के तहत पंजाब यूनिवर्सिटी में लागू किया जा रहा कि इनू प्राइवेट करन दा होर ताकि जिहड़ियां आले दुआले जिहड़ियां जिहड़ियां यूनिवर्सिटियां ने वो सारा एजेंडा प्राइवेटाइजेशन का इतने पंजाब यूनिवर्सिटी लागू कर रहा। तो साड़ी अपील आ ते जिहड़े पंजाब यूनिवर्सिटी के स्टेक होल्डर ने उन्होंने अपील है कि पंजाब यूनिवर्सिटी को बचाने लई ते इहनू एक बेहतर एक्सैसिबल यूनिवर्सिटी बनाने लई सानू संघर्ष करन दी लोड़ आ, ते जिन्ना भी प्राइवेटाइजेशन का एजेंडा पंजाब यूनिवर्सिटी लागू किया जा रहा
ਉਹਨੂੰ ਖਤਮ ਕੀਤਾ ਜਾਣਾ ਚਾਹੀਦਾ, ਉਹਦਾ ਵਿਰੋਧ ਕੀਤਾ ਜਾਣਾ, ਤਾਂ ਹੀ ਯੂਨੀਵਰਸਿਟੀ ਦੀ ਰੈਂਕਿੰਗ ਅਸਲੀ ਮਾਇਨੇ ਦੇ ਵਿੱਚ ਉਹ ਰੈਂਕਿੰਗ ਹੋਊਗੀ ਕਿ ਜਿਹੜੀ ਫੰਡਿੰਗ ਜਦੋਂ ਕੱਟ ਕਰਦੇ ਹਾਂ ਤਾਂ ਉਹਦੀ ਰੈਂਕਿੰਗ ਵੱਧ ਜਾਂਦੀ ਹੈ, ਪ੍ਰਾਈਵੇਟ ਕਰਦੇ ਹਾਂ ਕੋਰਸ, ਸੈਲਫ ਫਾਈਨੈਂਸ ਕੋਰਸ ਲਾਗੂ ਕਰਦੇ ਹਾਂ ਤਾਂ ਉਹਦੀ ਰੈਂਕਿੰਗ ਵਧਾ ਦਿੰਦੇ ਨੇ, ਤਾਂ ਰੈਂਕਿੰਗ ਵਾਲਾ ਮਸਲਾ ਮੈਨੂੰ ਲੱਗਦਾ ਬਹੁਤ ਟੇਢਾ ਜਿਹਾ, ਇਹਨੂੰ ਥੋੜ੍ਹਾ ਕ੍ਰਿਟੀਕਲ ਐਂਗਲ ਨਾਲ ਹੀ ਸਾਨੂੰ ਦੇਖਣ ਦੀ ਲੋੜ। ਜਿੱਦਾਂ ਪੀਯੂ ਦੀ ਰੈਂਕਿੰਗ ਹੈ ਜਿਹੜੀ ਦਿਨੋਂ ਪ੍ਰਤੀ ਦਿਨ ਜਿਹੜੀ ਥੱਲੇ ਆਉਂਦੀ ਜਾ ਰਹੀ ਹੈ, ਇਹ ਆਪਣੇ ਪੰਜਾਬ ਯੂਨੀਵਰਸਿਟੀ ਦੇ ਸਾਰੇ ਸਟੂਡੈਂਟਸ ਲਈ ਅਤੇ ਸਾਰੇ ਮਤਲਬ ਸਟਾਫ ਲਈ ਵੀ ਅਤੇ ਸਾਰੇ ਪੰਜਾਬ ਯੂਨੀਵਰਸਿਟੀ ਦੇ ਪਿਆਰ ਕਰਨ ਵਾਲਿਆਂ ਲਈ ਬੜੀ ਮੰਦਭਾਗੀ ਗੱਲ ਹੈ, ਕਿਉਂਕਿ ਇਹ ਯੂਨੀਵਰਸਿਟੀ ਇੱਕ ਸਮਾਂ ਸੀ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ 'ਤੇ ਸੀ ਅਤੇ ਇਹਦਾ ਰੈਂਕਿੰਗ ਦੇ ਥੱਲੇ ਆਉਣ ਦੇ ਬਹੁਤ ਸਾਰੇ ਕਾਰਨ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਿਹੜਾ ਸਟਾਫ ਹੈ, ਆਪਣਾ ਸਟਾਫ ਹੈ, ਜਿੱਦਾਂ ਸਿਕਿਉਰਿਟੀ ਲੈਬ ਜਿੱਦਾਂ ਆਪਾਂ ਦੇਖੇ ਦਿਨ ਪ੍ਰਤੀ ਦਿਨ ਹੋਈ ਜਾ ਰਹੇ ਹੈ, ਕਦੇ ਗੱਡੀਆਂ ਟੁੱਟ ਰਹੀਆਂ, ਕਦੇ ਕੁਛ ਹੁੰਦਾ, ਸਿਕਿਉਰਿਟੀ ਗਾਰਡਾਂ ਦੀ ਜਾਂ ਹੋਰ ਸਟਾਫ ਦੀ ਸੰਖਿਆ ਬਹੁਤ ਘੱਟ ਹੈ, ਕਲਾਸਰੂਮ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਪਲੇਸਮੈਂਟ ਸੈੱਲਸ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਹੋਸਟਲ ਦੇ ਵਿੱਚ ਜਾ ਕੇ ਦੇਖੋ, ਹੋਸਟਲ ਦੇ ਵਿੱਚ ਪਾਣੀ ਪੀਣ ਵਾਲੀਆਂ ਜਿਹੜੀਆਂ ਸੁਵਿਧਾਵਾਂ ਨੇ, ਵਾਟਰ ਕੂਲਰ ਨੇ, ਉਹ ਪ੍ਰੋਪਰ ਨਹੀਂ ਚੱਲਦੇ, ਪ੍ਰੋਪਰ ਫਿਲਟਰੇਸ਼ਨ ਵਾਲਾ ਪਾਣੀ ਨਹੀਂ ਮਿਲਦਾ ਹੈਗਾ। ਵਾਸ਼ਰੂਮਸ ਦੀ ਕਲੀਨਲੀਨੈਸ ਦੀ ਗੱਲ ਕਰੀਏ ਤਾਂ ਵਾਸ਼ਰੂਮਸ ਬੜੇ ਮਤਲਬ ਇੱਕ ਗੰਦੇ ਹੋ ਜਾਂਦੇ ਆ, ਉਹਨਾਂ ਨੂੰ ਹਫ਼ਤਾ ਹਫ਼ਤਾ ਕੋਈ ਸਾਫ਼ ਨਹੀਂ ਕਰਦਾ, ਖ਼ਾਸ ਕਰ ਬੋਇਜ਼ ਵਾਸ਼ਰੂਮ 'ਚ, ਤੁਸੀਂ 4 ਨੰਬਰ ਹੋਸਟਲ ਦੀ ਗੱਲ ਕਰੋ 5 ਦੀ, ਤਾਂ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ, ਕਲਾਸਰੂਮਸ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਕਲਾਸਰੂਮ ਦੇ ਤੁਸੀਂ ਜਾ ਕੇ ਦੇਖੋ, ਕੰਡੀਸ਼ਨ ਦੇਖੋ, ਸਮਾਰਟ ਕਲਾਸਿਸ ਵਾਲੀ ਤਾਂ ਚੀਜ਼ ਹੀ ਉੱਥੇ ਹੈ ਨਹੀਂ, ਕਦੇ ਕਿਸੇ ਕਲਾਸਾਂ 'ਚੋਂ ਪਾਣੀ 'ਚ ਹੁੰਦਾ ਹੈ, ਕਦੇ ਕਬੂਤਰ ਵੜੇ ਹੋਏ ਆ ਉੱਥੇ, ਕਿਸੇ ਬੈਂਚ ਟੁੱਟੇ ਹੈ, ਅਤੇ ਜਿਹੜੇ ਟੀਚਰ ਪੜ੍ਹਾਉਣ ਆਉਂਦੇ ਹੈ ਉਹ ਇੱਕ ਐਜੂਕੇਸ਼ਨ ਦੇ ਉੱਤੇ ਜ਼ਿਆਦਾ ਨਾ ਧਿਆਨ ਦਿੰਦੇ, ਇੱਕ ਟਾਈਮ ਪਾਸ ਦੇ ਤਹਿਤ ਉੱਥੇ ਆ ਕੇ ਆਪਣਾ ਟਾਈਮ ਪਾਸ ਕਰਦੇ। ਤਾਂ ਮਤਲਬ ਚਾਹੇ ਤੁਸੀਂ ਗਰਾਊਂਡ ਦੀ ਗੱਲ ਕਰ ਲਓ, ਗਰਾਊਂਡ ਨੂੰ 24 ਘੰਟੇ ਖੋਲ੍ਹਿਆ ਨਹੀਂ ਜਾ ਸਕਦਾ, ਖੋਲ੍ਹਦੇ ਹੈ ਨਹੀਂ, ਪਹਿਲਾਂ ਖੁੱਲ੍ਹਾ ਹੁੰਦਾ ਸੀਗਾ, ਬੈਰੀਗੇਟਿੰਗ ਕਰਦੀ ਤਾਂ ਸਪੋਰਟਸ ਵਾਲਾ ਪਲੇਅਰ ਜਿਹੜਾ ਰਾਤ ਨੂੰ ਪ੍ਰੈਕਟਿਸ ਨਹੀਂ ਕਰ ਸਕਦਾ। ਤਾਂ ਮਤਲਬ ਇੱਦਾਂ ਕਹਿਣ ਦਾ ਭਾਵ ਹੈ ਕਿ ਇੱਦਾਂ ਦੇ ਤਮਾਮ ਮੁੱਦੇ ਹੈ, ਇਹ ਤਮਾਮ ਮੁੱਦਿਆਂ ਨੂੰ ਨਜ਼ਰ 'ਚ ਰੱਖਦੇ ਹੋਏ ਆਪਣੀ ਯੂਨੀਵਰਸਿਟੀ ਪਤਾ ਨਹੀਂ ਧਿਆਨ ਹੈ ਜਿਹੜਾ ਕਿਸੇ ਹੋਰ ਪਾਸੇ ਦੇਣ ਲੱਗ ਗਈ ਹੈ, ਅਤੇ ਇਹ ਚੀਜ਼ਾਂ ਦੇ ਉੱਤੇ ਜਦ ਤੱਕ ਧਿਆਨ ਨਹੀਂ ਨਾ ਦਿੱਤਾ ਜਾਊਗਾ ਉਦੋਂ ਤੱਕ ਮੈਂ ਸਮਝਦਾ ਕਿ ਆਪਣੀ ਯੂਨੀਵਰਸਿਟੀ ਜਿਹੜੀ ਰੈਂਕਿੰਗ ਹੈ ਉਹਨੂੰ ਆਪਾਂ ਪਹਿਲਾਂ ਵਾਂਗੂ ਉੱਤੇ ਨਹੀਂ ਲੈ ਕੇ ਆ ਸਕਦੇ। ਤਾਂ ਮੇਰੀ ਗੁਜ਼ਾਰਿਸ਼ ਹੈ ਅਤੇ ਰਿਕੁਐਸਟ ਵੀ ਹੈ ਸਾਰੇ ਪ੍ਰਸ਼ਾਸਨ ਨੂੰ, ਯੂਨੀਵਰਸਿਟੀ ਦੇ ਨੂੰ, ਕਿ ਪਲੀਜ਼ ਇਹ ਇਤਿਹਾਸਿਕ ਯੂਨੀਵਰਸਿਟੀ ਹੈ, ਇਹਦਾ ਬਹੁਤ ਵੱਡਾ ਇਤਿਹਾਸ ਹੈ, ਇਹਨੂੰ ਇਤਿਹਾਸ ਨੂੰ ਕਾਇਮ ਰੱਖਦੇ ਹੋਏ ਇਸ ਦੀ ਰੈਂਕਿੰਗ ਆਪਾਂ ਇਹ ਸਾਰੀ ਚੀਜ਼ਾਂ ਨੂੰ ਇੰਪਰੂਵ ਕਰਕੇ ਉੱਤੇ ਲੈ ਕੇ ਆ। ਧੰਨਵਾਦ। ਮੇਰਾ ਨਾਮ ਪਰਮੀਤ ਸਿੰਘ, ਮੈਂ ਸੀਨੀਅਰ ਸਕਾਲਰ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਕੱਲ੍ਹ ਜਿਹੜੀ ਜਾਰੀ ਹੋਈ ਰੈਂਕਿੰਗ ਦੇ ਅਨੁਸਾਰ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਯੂਨੀਵਰਸਿਟੀ ਆਪਣੇ ਪ੍ਰੀਵੀਅਸ ਜਿਹੜੀ ਰੈਂਕਿੰਗ ਲਾਸਟ ਈਅਰ ਦੀ ਰੈਂਕਿੰਗ ਆ ਉਹਦੇ ਤੋਂ 3-4 ਸਥਾਨ ਥੱਲੇ ਆਈ ਹੈਗੀ ਆ। ਉਹਦੇ 'ਚ ਜਿਹੜਾ ਸਾਨੂੰ ਅੱਗੋਂ ਉਹਦਾ ਰਿਵਿਊ ਮਿਲਦਾ ਹੈਗਾ ਅਥਾਰਟੀਜ਼ ਵੱਲੋਂ ਇਹ ਹੈਗਾ ਕਿ ਸਾਡੇ ਓਵਰਆਲ ਜਿਹੜੇ ਸਕੋਰਸ ਨੇ ਉਹ ਇੰਪਰੂਵ ਹੋਏ ਨੇ। ਸੋ ਇਹਦਾ ਮਤਲਬ ਇੱਕ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਮੈਰਿਟ ਬਹੁਤ ਹਾਈ ਹੋ ਗਈ ਆ, ਅਤੇ ਸਾਡੇ ਜਿਹੜੇ ਵਧੇ ਹੋਏ ਸਕੋਰਾਂ ਦੇ ਬਾਵਜੂਦ ਵੀ ਸਾਡੀ ਰੈਂਕਿੰਗ ਘੱਟ ਆ। ਮੈਨੂੰ ਲੱਗਦਾ ਵੀ ਇਹਦੇ 'ਤੇ ਘੋਖਿਆ ਜਾਊਗਾ ਬਹੁਤ ਜਲਦ ਕਿ ਕਿਉਂ ਰੈਂਕਿੰਗ ਘਟੀ ਆ। ਉਹਦੀ ਸਭ ਤੋਂ ਮੇਜਰ ਕਾਰਨ ਸਾਡੇ ਰਿਸਰਚ ਆ, ਸੱਚ ਸਕਾਲਰਸ ਦੇ ਬਹੁਤ ਨੇ ਪਰ ਸਾਡੇ ਕੋਲ ਜਿਹੜੀ ਰੈਗੂਲਰ ਟੀਚਿੰਗ ਫੈਸਿਲਿਟੀ ਆ ਉਹ ਕੰਪੈਰੇਟਿਵ ਟੂ ਅਦਰ ਯੂਨੀਵਰਸਿਟੀਜ਼ ਬਹੁਤ ਘੱਟ ਰਹੀ ਹੈ। ਦਿਨ ਬਾ ਦਿਨ ਟੀਚਰ ਰਿਟਾਇਰ ਹੋ ਰਹੇ ਨੇ ਅਤੇ ਨਵੀਂ ਜਿਹੜੀ ਫੈਕਲਟੀ ਉਹਨਾਂ ਦੀ ਕੋਈ ਰਿਕਰੂਟਮੈਂਟ ਨਹੀਂ ਹੋ ਰਹੀ। ਉਸ ਤੋਂ ਇਲਾਵਾ ਜਿਹੜੀ ਯੂਨੀਵਰਸਿਟੀ ਦੀ ਕੁਝ ਕੁ ਓਰੀਐਂਟੇਸ਼ਨ ਉਹ ਰੈਦਰ ਦੈਨ ਸਟੱਡੀ ਤੋਂ ਮੋਰ ਦੈਨ ਇੰਫਰਾਸਟਰਕਚਰ ਹੋਈ ਹੋਈ ਆ। ਸੋ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਕਿ ਯੂਨੀਵਰਸਿਟੀ ਕੋਲ ਹਲੇ 17,000 ਬੱਚੇ ਨੂੰ ਕੇਟਰ ਕਰਨ ਲਈ, ਸਿਰਫ 3-4,000 ਬੱਚੇ ਨੂੰ ਕੇਟਰ ਕਰਨ ਵਾਲੀ ਲਾਇਬ੍ਰੇਰੀ ਆ। ਹਲੇ ਤੱਕ ਸਾਡੇ ਕੋਲ ਉਹਦੇ ਪੈਰਲਰ ਕੋਈ ਲਾਇਬ੍ਰੇਰੀ ਦਾ ਸਟਰਕਚਰ ਨਹੀਂ ਆ।
UIT ਕੋਲੇ ਆਪਣੀ ਲਾਇਬ੍ਰੇਰੀ ਨਹੀਂ ਆ। ਸੋ ਇਦਾਂ ਦੇ ਬਹੁਤ ਮਸਲੇ ਨੇ ਜਦੋਂ ਤੁਸੀਂ ਉਹਨਾਂ ਨੂੰ ਵਨ ਟੂ ਵਨ ਕਾਊਂਟ ਕਰਨ ਲੱਗਦੇ ਹੋ ਤਾਂ ਦੇ ਆਰ ਐਂਡ ਨੰਬਰ ਆਫ ਰੀਜ਼ਨਸ ਜਿਹੜੇ ਇੱਥੇ ਐਜੂਕੇਸ਼ਨ ਨੂੰ, ਰਿਸਰਚ ਨੂੰ, ਇਸ ਤੋਂ ਇਲਾਵਾ ਹੋਰ ਜਿਹੜੇ ਵੀ ਮਸਲੇ ਜਿਹੜੀ ਰੈਂਕਿੰਗ 'ਚ ਕਾਊਂਟ ਹੁੰਦੇ ਉਹਨਾਂ 'ਚ ਅਸੀਂ ਕਿਤੇ ਨਾ ਕਿਤੇ ਲੈਕ ਕਰ ਰਹੇ ਹੈਗੇ ਹਾਂ। ਸੋ ਅਸੀਂ ਉਮੀਦ ਕਰਦੇ ਬੀਂਗ ਅ ਸੀਨੀਅਰ ਸਕੋਲਰਸ ਕਿ ਇਹਦੇ ਵਿੱਚ ਅਸੀਂ ਵੀ ਆਪਣੇ ਪੱਧਰ 'ਤੇ ਜੋ ਅਸੀਂ ਯੋਗਦਾਨ ਪਾ ਸਕਾਂਗੇ ਇਸ ਰੈਂਕਿੰਗ ਨੂੰ ਇੰਪਰੂਵ ਕਰਨ ਲਈ ਆਪਣੀ ਰਿਸਰਚ ਰਾਹੀਂ ਕਰਾਂਗੇ। ਇਸ ਤੋਂ ਇਲਾਵਾ ਯੂਨੀਵਰਸਿਟੀ ਅਥਾਰਟੀ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਨੂੰ ਭੁੱਖੇਗੀ ਅਤੇ ਜਿੱਥੇ ਜਿੱਥੇ ਅਸੀਂ ਕਮੀ ਆ ਰਹੀ ਹੈ ਸਾਨੂੰ, ਅਸੀਂ ਕਿੱਥੇ 'ਤੇ ਮਾਰ ਖਾ ਰਹੇ ਹਾਂ, ਉਹ ਮੁੱਦਿਆਂ 'ਤੇ ਵੀ ਅਸੀਂ ਧਿਆਨ ਦੇ ਕੇ ਉਹਨਾਂ 'ਤੇ ਕੰਮ ਕਰਾਂਗੇ ਅਤੇ ਯੂਨੀਵਰਸਿਟੀ ਦੇ ਨਾਮ ਵਾਂਗੂ ਯੂਨੀਵਰਸਿਟੀ ਦੀ ਰੈਂਕਿੰਗ ਵੀ ਉੱਚੀ ਜਾਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੋਤ ਸਿੰਘ ਪੱਡਾ, PhD ਸਕਾਲਰ, ਪੰਜਾਬ ਯੂਨੀਵਰਸਿਟੀ, ਜਿਹੜੀ ਪਾਰਟੀ ਹੈ ਸੀਨੀਅਰ ਸਾਇੰਸ। ਤੁਹਾਨੂੰ ਜਿਵੇਂ ਪਤਾ ਜੀ ਕਿ ਇੱਥੇ ਜੋ ਪਹਿਲਾਂ VC ਸੀਗਾ ਉਹਦੇ ਕਰਕੇ ਯੂਨੀਵਰਸਿਟੀ ਦਾ ਬਹੁਤ ਨੁਕਸਾਨ ਹੋਇਆ। ਰੈਂਕਿੰਗ ਜਿਵੇਂ ਪਿਛਲੀ ਵਾਰ 41 'ਤੇ ਸੀਗੀ, ਇਸ ਵਾਰ 44 'ਤੇ ਆਇਆ। ਆਪਣੇ ਨਾਲ ਗੁਆਂਢ 'ਚ PGI ਜੋ ਕਿ 2 ਨੰਬਰ 'ਤੇ ਆ ਰਹੇ ਹੈ ਰੈਂਕ, ਅਤੇ ਯੂਨੀਵਰਸਿਟੀ ਦਾ ਹਾਲ ਬਹੁਤ ਬੁਰਾ ਹਾਲ ਹੈ। ਬੱਚੇ PhD ਕੰਪਲੀਟ ਕਰਨ ਤੋਂ ਬਾਅਦ ਬੇਰੁਜ਼ਗਾਰ ਹੋ ਜਾਂਦੇ ਨੇ, ਅਤੇ ਇਹਦਾ ਮੇਨ ਕਾਰਨ ਇਹ ਹੈ ਕਿ 2013 ਤੋਂ ਬਾਅਦ ਯੂਨੀਵਰਸਿਟੀ 'ਚ ਕੋਈ ਭਰਤੀ ਨਹੀਂ ਹੋਈ। ਭਰਤੀ ਨਾ ਹੋਣ ਕਰਕੇ ਜਿਹੜੇ ਬੱਚੇ ਨੇ ਉਹ ਆਪਣਾ ਸਮਝ ਨਹੀਂ ਪਾ ਰਹੇ ਕੁਛ ਨਾ ਵੀ, ਜੋ ਵੀ ਪੜ੍ਹਾਈ ਵਗੈਰਾ 'ਚ ਜਾਂ ਸਪੋਰਟਸ 'ਚ, ਹੁਣ ਚਲੋ ਇੱਕ ਖੁਸ਼ੀ ਦੀ ਗੱਲ ਹੈ, ਚਲੋ ਆਪਣੀ ਯੂਨੀਵਰਸਿਟੀ ਸਪੋਰਟਸ 'ਚ ਪਹਿਲੇ ਨੰਬਰ 'ਤੇ ਆਈ ਹੈ। ਅਸੀਂ ਇਹ ਗੱਲ ਬਾਰੇ ਅਸੀਂ ਆਪਣੀ ਪੰਜਾਬ ਸਰਕਾਰ ਨਾਲ ਗੱਲ ਕੀਤੀ ਸੀ, ਉਹਨਾਂ ਨੇ ਵੀ ਕੱਲ੍ਹ ਹੀ ਜੋ ਫੰਡਿੰਗ ਸੀਗੀ ਉਹਦਾ ਕਿਹਾ ਵੀ ਅਸੀਂ ਹਫ਼ਤੇ ਦੇ ਅੰਦਰ ਫੰਡ ਦੇ ਰਹੇ ਹਾਂ, ਯੂਨੀਵਰਸਿਟੀ ਨੂੰ ਫੰਡ ਪਾਵਾਂਗੇ। ਅਤੇ ਹੋਰ ਆਪਾਂ ਕਈ ਗੱਲਾਂ ਕਹਿ ਸਕਦੇ ਹਾਂ, ਜਿਵੇਂ ਪਹਿਲਾਂ VC ਸੀਗਾ ਉਹ ਆਪਣਾ ਤਾਨਾਸ਼ਾਹ ਰਵੱਈਆ ਕਰਦਾ ਸੀਗਾ, ਜਿੰਨੇ ਵੀ ਉਹਨੇ ਜਾਂ ਕੋਈ ਵੀ ਪੋਸਟ 'ਤੇ ਯੂਨੀਵਰਸਿਟੀ ਦੇ ਮੇਨ ਪੋਸਟ 'ਤੇ ਜਿਹੜੇ ਬੰਦੇ ਲਾਏ ਹੋਏ ਸੀਗੇ ਉਹ ਸਿਫਾਰਸ਼ ਨਾਲ ਲਾਏ ਹੋਏ ਸੀਗੇ, ਨਾ ਕਿ ਉਹਨਾਂ ਦੀ ਕਾਬਲੀਅਤ ਦੇਖ ਕੇ। ਇਹ ਮੇਨ ਕਾਰਨ ਸੀਗਾ। ਚਲੋ ਹੁਣ ਜੋ ਨਵੇਂ VC ਆਏ ਨੇ ਇੱਥੋਂ ਯੂਨੀਵਰਸਿਟੀ ਦੇ ਸੀਗੇ, ਉਹਨਾਂ ਨੂੰ ਯੂਨੀਵਰਸਿਟੀ ਬਾਰੇ ਪਤਾ ਹੈ। ਚਲੋ ਅੱਗੇ ਨਾਲ ਥੋੜ੍ਹਾ ਜਿਹਾ ਹੌਲੀ ਹੌਲੀ ਢਾਂਚਾ ਠੀਕ ਆ ਰਿਹਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਵੀ ਜੋ ਸਾਡੀ ਯੂਨੀਵਰਸਿਟੀ ਦਾ ਰੈਂਕ ਹੈ ਉਹ ਅੱਗੇ ਆਵੇ, ਕਿਉਂਕਿ ਇਹ ਯੂਨੀਵਰਸਿਟੀ 1862 ਬਣੀ ਹੋਈ ਹੈ, ਜੋ ਕਿ ਪਹਿਲਾਂ ਲਾਹੌਰ 'ਚ ਸੀਗੀ, ਉਹ ਤੋਂ ਬਾਅਦ ਇਹ ਸ਼ਿਮਲੇ ਤੋਂ ਬਾਅਦ ਯੂਨੀਵਰਸਿਟੀ ਆਪਣੀ ਚੰਡੀਗੜ੍ਹ ਆਈ ਹੈ। ਇਹਦੇ 'ਤੇ ਬਹੁਤ ਲੋਕ ਇੱਥੇ ਪੜ੍ਹ ਕੇ ਗਏ ਹੋਏ ਨੇ, ਪਹਿਲਾਂ ਆਪਾਂ ਕਹਿ ਸਕਦੇ ਨੇ ਜੋ ਕਿ ਸਾਇੰਟਿਸਟ ਰਹੇ ਨੇ, ਕੋਈ ਕਿਤੇ ਬਾਹਰ ਜਾ ਕੇ ਬਹੁਤ ਰਿਹਾ, ਪਰ ਹੁਣ ਇਹਦਾ ਮੇਨ ਕਾਰਨ ਸੀਗਾ ਵੀ ਜੋ ਇੱਥੇ ਢਾਂਚਾ ਬਦਲਿਆ ਸੀ, ਜਿਵੇਂ VC ਨੇ ਸਾਰਾ ਬਣਾਉਣ ਕਰਕੇ ਇਹਦਾ ਬੈਂਕ ਪਿੱਛੇ ਹੋਇਆ। ਪਰ ਆਪਦੀ ਘੜੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਯੂਨੀਵਰਸਿਟੀ ਅੱਗੇ ਆਵੇ, ਕਿਉਂਕਿ ਇੱਥੇ ਲੋਕ ਪੜ੍ਹਨ ਆਉਂਦੇ ਨੇ, ਕਿਉਂ ਰਹਿਣਾ ਅਤੇ ਖਾਣਾ ਪੀਣਾ ਇੱਥੇ ਸਸਤਾ ਹੈ, ਤਾਂ ਕਰਕੇ ਵੀ ਇਹਨੂੰ ਵਿੱਚ ਨੂੰ ਰੌਲਾ ਵੀ ਪਿਆ ਸੀਗਾ ਕੇਂਦਰੀਕਰਨ ਕਰਨ ਦਾ, ਉਹ ਚਲੋ ਪੰਜਾਬ ਸਰਕਾਰ ਨੇ ਡੱਟ ਕੇ ਇਹਦਾ ਵਿਰੋਧ ਕਰੀ ਫੋਰਮ ਲਿਆਤਾ ਹੈ। ਉਹਦੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਅੱਗੇ ਵਧੇ, ਯੂਨੀਵਰਸਿਟੀ ਅੱਗੇ ਵਧੂਗੀ ਤਾਂ ਜਵਾਕ ਅੱਗੇ ਵਧੂਗਾ, ਜਵਾਕ ਅੱਗੇ ਵਧਣਗੇ ਤਾਂ ਦੇਸ਼ ਅੱਗੇ ਵਧੂਗਾ। ताज़ा अपडेट्स और बड़ी खबरों के लिए सब्सक्राइब करें आज प्रकाश TV और बेल आइकन दबाना ना भूलें।